ਸਰੀਰਾਂ ਦੇ ਨਹੀਂ ਪੈਂਦੇ ਮੁੱਲ ਪਿੱਤਲਾਂ ਦੇ ਚੱਲਦੇ ਆ ਰਾਜ ਇੱਥੇ ਫੁੱਲ ਆਬਾਦੀ ਆ ਜਿਗੜਾ ਦਲੇੜੀ ਅੰਨੀ ਲੀੜਾਂ ਨੂੰ ਨਹੀਂ ਕੀਤਾ ਫੋਲੋ ਕੀਤੀ ਸੁੱਖੇ ਬਾਈ ਦੀ ਕਾਪੀ ਆ ਸਾਲੇ ਅੰਨਾ ਨਵੀਂ ਗੱਡੀ ਸਿਲਤੀ ਮੇਰੀ ਇਹਦਾ ਅੰਨਾ ਤੇ ਆਪ ਹੋਈ ਫਿਰਦਾ ਲੱਕੜ ਦੇ ਬਾਲੇ ਵੜ ਗਿਆ ਤੇਰਾ ਸਰੀਰ ਹੈ ਆਕੜ ਕੰਨੀ ਚੱਕੀ ਫਿਰਦਾ ਇਹਦਾ ਲੱਕੜ ਦੇ ਬਾਲਿਆਂ ਤੇ ਘੜਾਂ ਦੀ ਸੱਤਾਂ ਡਿੱਗੀਆਂ ਹੁੰਦੀਆਂ ਬੰਦਾ ਮਾਣੂ ਸਰੀਰ ਨਹੀਂ ਜਿਗੜਾ ਚਾਹੀਦਾ ਆ ਕਿਹਾ ਜਾਂਦਾ ਹੈ ਕਿ ਦੁਨੀਆ ਵਿੱਚ ਇੱਕੋ ਤਰ੍ਹਾਂ ਦੀ ਸ਼ਕਲ ਦੇ ਮਿਲਦੇ ਜੁਲਦੇ 7 ਇਨਸਾਨ ਹੁੰਦੇ ਨੇ ਇਹਦੇ ਵਿੱਚ ਸੱਚਾਈ ਕਿੰਨੀ ਹੈ ਇਹ ਤਾਂ ਪਤਾ ਨਹੀਂ ਪਰ ਫਿਲਮਾਂ ਵਿੱਚ ਹਮਸ਼ਕਲ ਤਾਂ ਸਭ ਨੇ ਦੇਖੇ ਹੋਣੇ ਅਜਿਹਾ ਹੀ ਹਮਸ਼ਕਲ ਹੈ ਇਹ ਮੁੰਡਾ ਜੋ ਗੈਂਗਸਟਰ ਕਹੇ ਜਾਂਦੇ ਸੁੱਖਾ ਕਾਲੂ ਵਰਗਾ ਦਿਸਦਾ ਉਸੇ ਤਰ੍ਹਾਂ ਦੀ ਸ਼ਕਲ ਅਤੇ ਉਸੇ ਵਰਗੇ ਵਾਲਾਂ ਦਾ ਸਟਾਈਲ ਇਸ ਮੁੰਡੇ ਨੇ ਬਣਾਇਆ ਹੋਇਆ 19 ਕੁ ਸਾਲ ਦਾ ਇਸ ਨੌਜਵਾਨ ਦਾ ਨਾਮ ਹਰਪਾਲ ਹੈ ਜੋ ਮਿਸਤਰੀਆਂ ਨਾਲ ਦਿਹਾੜੀਆਂ ਲਾਉਂਦਾ ਹਰਪਾਲ ਨੇ ਦੱਸਿਆ ਕਿ ਉਸਨੂੰ ਕੋਈ ਸ਼ੌਂਕ ਨਹੀਂ ਸੀ ਉਹ ਦਿਹਾੜੀ ਲਾ ਰਿਹਾ ਸੀ ਤਾਂ ਕਿਸੇ ਨੇ ਉਸਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਿਸ ਤੋਂ ਬਾਅਦ ਲੋਕਾਂ ਨੇ ਉਸਨੂੰ ਪਿਆਰ ਦਿੱਤਾ ਉਸਦੇ ਮਨ ਵਿੱਚ ਆਇਆ ਕਿ ਜੇਕਰ ਮੈਂ ਮਿਹਨਤ ਕਰਾਂ ਤਾਂ ਸ਼ਾਇਦ ਕਾਮਯਾਬ ਹੋ ਸਕਾਂ ਇਸ ਤੋਂ ਬਾਅਦ ਮੈਂ ਆਪਣੇ ਵਾਲਾਂ ਦਾ ਸਟਾਈਲ ਬਦਲਿਆ ਅਤੇ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਉਹਦਾ ਨਾਂ ਹਰਪਾਲ ਸਿੰਘ ਜੀ ਅਤੇ ਹੁਣ ਸੱਚਾ ਕਾਹਲੂ ਕਹਿੰਦੇ ਜ਼ਿਆਦਾ ਮੈਂ ਮੂਵੀ ਕਰਦਾ ਪਿਆ ਸੁੱਕਾ ਸੂਟ 2 ਸਪੋਰਟ ਚਲੋ ਭਰਾ ਸਪੋਰਟ ਕਰਨ ਮੇਰੀ ਸਾਰੇ ਜਾਣੇ ਮੈਂ ਆਪਣੀ ਮਿਹਨਤ ਮਜ਼ਦੂਰੀ ਵੀ ਕਰਦਾ ਹਾਂ ਬਟਾਲਾ ਭੰਬਾੜਾ ਚੌਂਕ ਮੈਂ ਦਿਹਾੜੀ ਦਾ ਪਾ ਵੀ ਕਰਦਾ ਆਪਾਂ ਮਿਸਤਰੀ ਮਗਰ ਲੇਬਰ ਵੀ ਕਰਦਾ ਹਾਂ ਅਤੇ ਕਾਫੀ ਜਣੇ ਸਪੋਰਟ ਕਰਦੇ ਪਏ ਆ ਕਈ ਤਾਂ ਗਲਤ ਕਮੈਂਟ ਵੀ ਕਰਦੇ ਪਏ ਆ ਕੋਈ ਬੈਕ ਗਲਤ ਕਮੈਂਟ ਨਾ ਕਰੋ ਸਪੋਰਟ ਕਰੋ ਜਿੱਦਾਂ ਮੈਂ ਆਪਣੀ ਮਿਹਨਤ ਨਾਲ ਅੱਗੇ ਆ ਰਿਹਾ ਮੈਂ ਆਪਣੀ ਮਿਹਨਤ ਕਰਨ ਡਿਆ ਦਿਹਾੜੀ ਵੀ ਲਾਉਣ ਡਿਆ ਨਾਲ ਆਪਣੀ ਵੀਡੀਓ ਵੀ ਕਰਦਾ ਪਿਆ ਹਾਂ ਅਤੇ ਇੱਦਾਂ ਤੁਸੀਂ ਆਪਣੀ ਮਿਹਨਤ ਨਾਲ ਅੱਗੇ ਆਓ ਬਾਕੀ ਤੁਸੀਂ ਮੇਰਾ ਘਰ ਦੇਖ ਸਕਦੇ ਜੋ ਮੈਂ ਇੱਕ ਆਮ ਜਿਹੇ ਘਰੋਂ ਆਇਆ ਹਾਂ ਸਿੰਪਲ ਘਰ 'ਚੋਂ ਮੈਂ ਅੱਗੇ ਵਧਣ ਡਿਆ ਮਿਹਨਤ ਨਾਲ ਸਾਡੀਆਂ ਨੇ ਸਪੋਰਟ ਕਰਨ ਅਤੇ ਮੇਰੇ ਪਿੰਡ ਤੋਂ ਕੋਈ ਯਾਰ ਦੋਸਤ ਆ ਮੁੰਡੇ ਉਹ ਵੀ ਬਹੁਤ ਸਪੋਰਟ ਕਰਦੇ ਪਏ ਆ ਕੁਝ ਰਿਸ਼ਤੇਦਾਰ ਸਾਰੇ ਸਪੋਰਟ ਕਰਨ ਡੇ ਚਲੋ ਇੱਦਾਂ ਕਰਨ ਪਿੰਡ ਵੱਲੋਂ ਵੀ ਸਾਰੇ ਮਨ 'ਚ ਜਦੋਂ ਮੈਨੂੰ ਫੈਨ ਫੋਲੋਇੰਗ ਚਲੋ ਟੱਕਰਦੀ ਆ ਜਦੋਂ ਕੰਮ 'ਤੇ ਜਾਂਦਾ ਆ ਉਦੋਂ ਵੀ ਕਹਿੰਦੇ ਵੀ ਚਲੋ ਤੂੰ ਯਾਰ ਦਿਹਾੜੀਆਂ ਸਾੜ ਦੇ ਇਕੱਲੀਆਂ ਵੀਡੀਓ ਬਣਾਈ ਜਾ ਮੈਂ ਕਿਹਾ ਨਹੀਂ ਮੇਰਾ ਘਰ ਦਾ ਗਜਾੜਾ ਨਹੀਂ ਹੋਣਾ ਮੈਂ ਯਾਰ ਆਪਣਾ ਮਿਹਨਤ ਮਜ਼ਦੂਰੀ ਵੀ ਕਰੂੰਗਾ ਚਲੋ ਮਿਹਨਤ ਨਾਲ ਅੱਗੇ ਆਊਂਗਾ ਜੇ ਮੈਂ ਦਿਹਾੜੀਆਂ ਸਾੜਦਾ ਤਾਂ ਮੈਂ ਆਪਣੇ ਘਰ ਨਾਲ ਥੋੜ੍ਹਾ ਦੋਸਤ ਕਰਨਾ ਵੀ ਜਿੱਦਾਂ ਮੇਰੇ ਘਰ ਦੇ ਤੂੰ ਰੋਟੀ ਪਾਣੀ ਖਾਣੀ ਠੀਕ ਨਹੀਂ ਮੈਂ ਆਪਣਾ ਨਾਲ ਮਿਹਨਤ ਵੀ ਕਰਨ ਡਿਆ ਨਾਲ ਆਪਣੀ ਦਿਹਾੜੀ ਵੀ ਲਾਉਣ ਡਿਆ ਨਾਲ ਆਪਣਾ ਸੌਂਗ ਪੂਰਾ ਕਰਨ ਡਿਆ ਵੀਡੀਓ ਪੂਰੀ ਕਰਦਾ ਹਾਂਜੀ ਹਾਂਜੀ ਜਦੋਂ ਖਿਲਾਰਦੇ ਜਦੋਂ ਮੂੰਹ ਮਾਂ ਖੋਲਦੀ ਆ ਫਿਰ ਖਿਲਾਰਦੇ ਆ ਅਤੇ ਜਦੋਂ ਦੇਖਦੇ ਆ ਫਿਰ ਕਹਿੰਦੇ ਆ ਵੀ ਇਹਦੇ ਸੇਮ ਸ਼ਕਲ ਸੁੱਖਾ ਕਾਲੂ ਹੀ ਆ ਫਿਰ ਸੁੱਖੇ ਕਾਲੂ ਦਾ ਆਪਣਾ ਪੂਰਾ ਐਡਰੈਸ ਦੱਸੀ ਦਾ ਵੀ ਮੈਂ ਸੁੱਖਾ ਕਾਲੂ ਸੁੱਚਾ ਕਾਲੂ ਹਾਂ ਸੁੱਚਾ ਠੀਕ ਆ ਫਿਰ ਆਪਾਂ ਥੋੜ੍ਹੀ ਕੁ ਦੱਸਣਾ ਚਾਹੁੰਦਾ ਵੀ ਅਲੱਗ ਚੀਜ਼ ਕੀਤੀ ਆ ਸਾੜੀ ਜਿੱਦਾਂ ਪਹਿਲੀ ਮੂਵੀ ਦੇ ਵਿੱਚ ਹਥਿਆਰ ਪੋਰਟ ਮਿਸਟਰ ਬੋਲ ਲਏ ਗਏ ਉਹਦੇ ਵਿੱਚ ਮੂਵੀ ਬੈਂਡ ਹੋ ਚੁੱਕੀ ਠੀਕ ਆ ਮੇਰੀ ਸਿੰਪਲ ਮੂਵੀ ਆ ਬਹੁਤ ਹੀ ਵਧੀਆ ਮੂਵੀ ਆ ਪਰ ਇਹ 'ਚ ਕੋਈ ਕੋਈ ਇਹੋ ਜਿਹੀ ਕਰੈਕਟਰ ਨਹੀਂ ਜਾਏਗਾ ਠੀਕ ਆ ਕੁਝ ਮੂਵੀ ਦੇ ਵਿੱਚ ਮੇਰੇ ਨਾਲ ਹੈਗੇ ਆ ਸੰਜੇ ਦੱਤ ਆ ਕੋਈ ਸੋਨੀ ਮਾਲ ਆ ਸੋਨੀ ਮਾਨ 2 ਇੱਕ ਮਨਿੰਦਰ ਗਿੱਲ 2 ਆ ਹੋਰ ਹੀ ਬਹੁਤ ਸਪੋਰਟ ਕਰਦੇ ਪਏ ਆ ਮੁੰਡੇ ਯਾਰ ਦੋਸਤ ਬਹੁਤ ਆ ਪਿੰਡ ਤੋਂ ਬਾਹਰ ਤੋਂ ਆ ਇਹ ਗੁਰਜੀਤ ਆ ਮੇਰਾ ਯਾਰ ਦੋਸਤ ਉਹ ਵੀ ਬਹੁਤ ਸਪੋਰਟ ਕਰਦਾ ਪਿਆ ਪਿੰਡ ਤੋਂ ਸਰੀਰਾਂ ਦੇ ਨਹੀਂ ਪੈਂਦੇ ਮੁੱਲ ਪਿੱਤਲਾਂ ਦੇ ਚੱਲਦੇ ਆ ਰਾਜ ਇੱਥੇ ਫੁੱਲ ਆਬਾਦੀ ਆ ਜਿਗੜਾ ਦਲੇੜੀ ਅੰਨੀ ਲੀੜਾਂ ਨੂੰ ਨਹੀਂ ਕੀਤਾ ਫੋਲੋ ਕੀਤੀ ਸੁੱਖੇ ਬਾਈ ਦੀ ਕਾਪੀ ਆ ਦਾ ਸਾਲਿਆ ਅੰਨਾ ਨਵੀਂ ਗੱਡੀ ਸਿਲਤੀ ਮੇਰੀ ਕਹਿੰਦਾ ਅੰਨਾ ਤੇ ਆਪ ਹੋਈ ਫਿਰਦਾ ਲੱਕੜ ਦੇ ਬਾਲੇ ਵੜ ਗਿਆ ਤੇਰਾ ਸਰੀਰ ਹੈ ਆਕੜ ਕੰਨੀ ਚੱਕੀ ਫਿਰਦਾ ਕਹਿੰਦਾ ਲੱਕੜ ਦੇ ਬਾਲਿਆਂ ਤੇ ਘੜਾਂ ਦੀਆਂ ਸੱਤਾਂ ਡਿੱਗੀਆਂ ਹੁੰਦੀਆਂ ਬੰਦਾ ਮਾਣੂ ਸਰੀਰ ਨਹੀਂ ਜਿਗੜਾ ਚਾਹੀਦਾ ਆ ਹਰਪਾਲ ਦੇ ਮਾਂ ਬਾਪ ਤੇ ਦੱਸਿਆ ਕਿ ਸਾਡੇ ਪੁੱਤ ਵੱਲੋਂ ਬਹੁਤ ਮਿਹਨਤ ਕੀਤੀ ਜਾ ਰਹੀ ਹੈ ਪਹਿਲਾਂ ਬਟਾਲੇ ਦਿਹਾੜੀ ਲਾਉਣ ਜਾਂਦਾ ਹੈ ਅਤੇ ਫਿਰ ਕੋਈ ਫਿਲਮ ਦੀ ਸ਼ੂਟਿੰਗ ਹੋਵੇ ਜਾਂ ਕੰਮ ਮਿਲਿਆ ਹੋਵੇ ਤਾਂ ਉੱਥੇ ਚਲਾ ਜਾਂਦਾ ਅਤੇ ਮੂਵੀ ਆਪਣੇ ਕਰਨ ਡਿਆ ਦਿਹਾੜੀ ਦਾ ਆਪਾਂ ਕਰਦਾ ਜਾਂਦਾ ਅਤੇ ਸ਼ਾਮ ਨੂੰ ਵਾਪਸ ਆਪਣੇ ਘਰ ਆਉਂਦਾ ਆਣ ਕੇ ਇੱਕ ਅੱਧੀ ਵੀਡੀਓ ਬਣਾ ਲੈਂਦਾ ਅਤੇ ਹੋਰ ਸਾਰੇ ਭੈਣ ਭਰਾਵਾਂ ਨੂੰ ਇਹੋ ਕਹਿਣਾ ਚਾਹੁੰਦਾ ਵੀ ਜਿਹੜੇ ਮੇਰੇ ਭੈਣ ਭਰਾ ਨਸ਼ਿਆਂ ਦੇ ਵਿੱਚ ਫਸੇ ਆ ਨਸ਼ੇ ਤੋਂ ਆਜ਼ਾਦ ਹੋ ਜਾਣ ਕੇਸ ਵੀ ਭੈਣ ਭਰਾ ਕੋਈ ਮੇਰਾ ਵੀਰ ਨਸ਼ਾ ਕਰਦਾ ਨਸ਼ੇ ਤੋਂ ਆਜ਼ਾਦ ਹੋਏ ਹੋਰ ਕਈ ਮੇਰੇ ਵੀਰ ਚਵਾਰੇ ਅੱਜ ਤੋਂ ਦੁਨੀਆ 'ਤੇ ਤੁਰ ਗਏ ਨਸ਼ੇ ਕਰਕੇ ਉਹਨਾਂ ਦੇ ਮਾਈ ਬਾਪ ਚਵਾਰਾ ਭੁੱਬਾਂ ਮਾਰ ਮਾਰ ਹੁੰਦਾ ਅਤੇ ਇੱਦਾਂ ਅੱਗੇ ਤੋਂ ਕੋਈ ਮੇਰਾ ਵੀਰ ਭਰਾ ਨਾ ਨਸ਼ਾ ਕਰੇ ਅਤੇ ਨਾ ਤੁਹਾਡਾ ਮਾਂ ਪਿਓ ਭੁੱਬਾਂ ਮਾਰ ਮਾਰ ਹੋਵੇ ਨੌਜਵਾਨ ਇਹੋ ਅਪੀਲ ਕਰਦਾ ਕਿ ਨਸ਼ੇ ਤੋਂ ਆਜ਼ਾਦ ਰਹੋ ਜਿੱਦਾਂ ਸਾਡਾ ਬੱਚਾ ਚਲੋ ਵੀ ਨਸ਼ੇ ਤੋਂ ਆਜ਼ਾਦ ਆ ਤੁਸੀਂ ਰਹੋ ਹੋਰ ਸਾਡਾ ਬੱਚਾ ਜੋ ਕੰਮ 'ਤੇ ਜਾਂਦਾ ਉਹ ਸਾਹਮਣੇ ਆ ਜਾਂਦਾ ਇਹਦੇ ਜੋ ਆਪਣੇ ਕੀ ਕਹਿ ਦਈਏ ਜਿਹੜੇ ਇਹਨੂੰ ਜਿਹੜੇ ਫੈਲ ਫੁੱਲ ਲਈ ਇਹਦੇ ਵੀਰ ਭਰਾ ਆਉਂਦੇ ਆ ਘਰ ਸਾਹਮਣੇ ਨੂੰ ਫੋਟੋਆਂ ਖਿਚਾਉਣ ਇਹ ਘਰ ਨਹੀਂ ਹੁੰਦਾ ਅਤੇ ਫਿਰ ਸਾਨੂੰ ਬੜਾ ਮਾਣ ਖੁਸ਼ ਹੁੰਦਾ ਵੀ ਸਾਡੇ ਬੇਟੇ ਨੂੰ ਮਿਲਣ ਆਏ ਆ ਬੜੀ ਬੜੀ ਦੂਰੋਂ ਤੱਕ ਚੁਆਰੇ ਆਉਂਦੇ ਆ ਇਹਨਾਂ ਫੋਟੋਆਂ ਖਿਚਾਉਣ ਹਾਂਜੀ ਨਹੀਂ ਲੋਕ ਤਾਂ ਬਹੁਤ ਖੁਸ਼ ਆ ਹਾਂਜੀ ਬਹੁਤ ਭੈਣ ਭਰਾ ਨੂੰ ਪਿਆਰ ਦਿੰਦੇ ਆ ਪਿੰਡ ਦੇ ਕਾਫੀ ਲੋਕ ਖੁਸ਼ ਨੇ
रिश्तेदार भी खुश ने, मम्मी पापा भी खुश ने। चलो बच्चा अगे तरक्की कर दिया, अपनी तरक्की तो जान दिया। तो चलो नशे पत्ते तो भाजी बच गया। इस यो हों माँ प्यो की क्वेस्ट यो हों परमात्मा अगे कि साडा बच्चा नशे पत्ते तो बच जाए, वधिया काम कारोबार से लगे। हाँ जी हाँ जी हाँ जी हाँ जी, सोचा सोचने तो बड़ा कुछ है भाजी, जो परमात्मा कर रहा वधिया कर रहा। हाँ जी हाँ जी, बड़ा दुख लगता दिहाड़ी लाने जो जाता, दिहाड़ी ला के आता उधरों भी, इधरों भी थक हम उधरों भी थक के आता शामा बहुत मिस्त्री के मगर तुम पता 5-6 बजे 7 घंटे 12 घंटे काम तो करना ही पैंदा वा। हाँ जी, तो फिर ही घर वापस 7 बजे आ जाता, 6:30 बजे बेचारा, तो फिर साढ़े समा प्रतीत करता वा। हाँ जी, अं यही अपील करते हैं कि भैन भरा यदा सहयोग दें, रल मिल के यदा जिन्ना भी सहयोग दिता जाता सारे भैन भरा यदा सहयोग दें, जिन्हें वीडियो वेखन डे वीडियो वैलर कर।